ਦੋਸਤੋ ਤੁਹਾਡਾ ਸਵਾਗਤ ਹੈ ਸਾਡੇ YouTube ਚੈਨਲ ਸ਼ਬਦਾਂ ਦੀ ਦੁਨੀਆ 'ਤੇ। ਦੋਸਤੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਜੇਕਰ ਤੁਹਾਡਾ CTET ਦਾ ਸਰਟੀਫਿਕੇਟ ਸਾਲ 2011 ਤੋਂ ਸਾਲ 2016 ਤੱਕ ਕੋਈ ਵੀ ਸਰਟੀਫਿਕੇਟ ਗੁੰਮ ਹੋ ਚੁੱਕਾ ਹੈ ਜਾਂ ਤੁਹਾਡਾ ਸਰਟੀਫਿਕੇਟ ਲੱਭ ਨਹੀਂ ਰਿਹਾ ਤਾਂ ਤੁਸੀਂ ਉਸਨੂੰ ਕਿਵੇਂ ਔਨਲਾਈਨ ਅਪਲਾਈ ਕਰ ਸਕਦੇ ਹੋ, ਅਤੇ ਜੇਕਰ ਤੁਸੀਂ ਔਨਲਾਈਨ ਅਪਲਾਈ ਕਰੋਗੇ ਤਾਂ ਕਿੰਨੀ ਫੀਸ ਦੇਣੀ ਪਵੇਗੀ, ਅਤੇ ਕਿਵੇਂ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ, ਅਤੇ ਤੁਹਾਡਾ ਸਰਟੀਫਿਕੇਟ ਤੁਹਾਡੇ ਘਰ ਦੇ ਦਿੱਤੇ ਹੋਏ ਐਡਰੈਸ 'ਤੇ ਪਹੁੰਚ ਜਾਵੇਗਾ। ਅਤੇ ਜੇਕਰ ਤੁਸੀਂ ਇਸ YouTube ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕਿਸੇ ਵੈੱਬ ਬਰਾਊਜ਼ਰ ਨੂੰ ਓਪਨ ਕਰੋ ਅਤੇ ਇਸ ਵਿੱਚ ਟਾਈਪ ਕਰੋ cbse.gov.in। CBSE ਦੀ ਆਫਿਸ਼ੀਅਲ ਵੈਬਸਾਈਟ ਨੂੰ ਓਪਨ ਕਰੋ। ਮੇਨ ਵੈਬਸਾਈਟ ਇਸ ਆਪਸ਼ਨ 'ਤੇ ਕਲਿੱਕ ਕਰੋ। ਇਸ ਨੂੰ ਸਕਰੋਲ ਕਰੋ। ਡੁਪਲੀਕੇਟ ਅਕੈਡਮਿਕ ਡਾਕੂਮੈਂਟ ਸਿਸਟਮ, ਇਸ ਵਿੱਚ ਡੁਪਲੀਕੇਟ ਅਕੈਡਮਿਕ ਡਾਕੂਮੈਂਟ ਸਿਸਟਮ ਇਸ ਲਿੰਕ 'ਤੇ ਕਲਿੱਕ ਕਰੋ। ਕੰਟੀਨਿਊ ਆਪਸ਼ਨ 'ਤੇ ਕਲਿੱਕ ਕਰੋ। ਦੋਸਤੋ ਜੇਕਰ ਤੁਸੀਂ CTET ਦੇ ਸਰਟੀਫਿਕੇਟ ਨੂੰ ਔਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ, ਉਸ ਦੀ ਫੀਸ 500 ਰੁਪਈਆ ਹੈ। ਇਸ ਲਿੰਕ 'ਤੇ ਕਲਿੱਕ ਕਰੋ। ਦੋਸਤੋ ਇੱਥੇ ਆਪਣਾ ਰੋਲ ਨੰਬਰ ਟਾਈਪ ਕਰੋ, ਕੈਂਡੀਡੇਟ ਦਾ ਨਾਮ ਟਾਈਪ ਕਰੋ, ਐਜ਼ ਪਰ ਡਾਕੂਮੈਂਟ ਮੰਥ ਸਿਲੈਕਟ ਕਰੋ, ਉਸ ਤੋਂ ਬਾਅਦ ਵਿੱਚ ਸਾਲ ਸਿਲੈਕਟ ਕਰੋ। ਦੋਸਤੋ ਸਾਲ 2011 ਤੋਂ ਸਾਲ 2016 ਦੇ ਸਰਟੀਫਿਕੇਟ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਅਤੇ ਸਰਚ ਆਪਸ਼ਨ 'ਤੇ ਕਲਿੱਕ ਕਰੋ। ਤੁਹਾਡੀ ਡਿਟੇਲ ਸ਼ੋ ਹੋ ਜਾਵੇਗੀ। ਜੋ ਵੀ ਇਨਫੋਰਮੇਸ਼ਨ ਮੰਗੀ ਗਈ ਹੈ ਉਸ ਨੂੰ ਫਿਲ ਕਰੋ, ਫੀਸ ਦੀ ਪੇਮੈਂਟ ਕਰੋ ਅਤੇ ਤੁਹਾਡੇ CTET ਦਾ ਸਰਟੀਫਿਕੇਟ ਤੁਹਾਡੇ ਵੱਲੋਂ ਦਿੱਤੇ ਹੋਏ ਐਡਰੈਸ 'ਤੇ ਪਹੁੰਚ ਜਾਵੇਗਾ। ਦੋਸਤੋ ਜੇਕਰ ਵੀਡੀਓ ਵਿਚਲੀ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਸਾਡੇ YouTube ਚੈਨਲ ਸ਼ਬਦਾਂ ਦੀ ਦੁਨੀਆ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਇਨਫੋਰਮੇਸ਼ਨਲ ਵੀਡੀਓ ਨਾਲ। ਤਦ ਤੱਕ ਲਈ ਕੀਪ ਲਰਨਿੰਗ, ਲਰਨ ਮੋਰ। ਥੈਂਕ ਯੂ।